हेलो सत श्री अकाल, मेरा नाम सुखनागरा, तुम वेख रहे हो बॉलीफ्राई। पिछले काफ़ी दिनों तो बॉलीवुड के एक मूवी की बहुत चर्चा है। इस मूवी से बहुत कॉन्ट्रोवर्सी बनी है कि इस मूवी का रिलीज़ होना बनता है कि नहीं। ये मूवी है गुरु नानक देव जी महाराज की जिंदगी से बनी हुई फिल्म नानक शाह फकीर। बहुत सारे सिख इस मूवी को सपोर्ट भी कर रहे हैं, पर ज़्यादा गिनती उन्होंने सिखा दी है जो चाह रहे हैं कि इस मूवी का रिलीज़ होना नहीं बनता, क्योंकि सिख इतिहास के कोई भी इंसान किसी गुरु का ज किसी महान सिख नायक सिख योधे का करैक्टर प्ले नहीं कर सकता। पर इस मूवी के बेबे नानकी जी, भाई मरदाना जी, मेहता कालू जी वर्गे उन्हों शख्सों के करैक्टर आम एक्टरों वालों प्ले किए गए हैं जो कि आम सिख सोच भी नहीं सकता। इस करके बहुत सारे लोग चाहते ने, बहुत सारी सिख संगत चाहती है कि इस मूवी के उपर रोक लगाई जाए। असं इतने साफ कर देना चाहते हैं कि साडा चैनल बॉलीफ्राई तो साड़ी पूरी टीम इस मूवी पर रोक लगाने के हक में है। असं चाहते हैं कि ये मूवी रिलीज़ नहीं होनी चाहिए, क्योंकि ये अजे एक शुरुआत है। इस दे अगे बहुत भयानक नतीजे देखे जाएंगे, क्योंकि अज तो कोई 100-125 साल पहला सिख धर्म के तस्वीर का प्रवेश किया गया सी। वो तस्वीर अज तक साढ़े घर अज सा जिंदगी इतने तक पहुँच चुकी ने कि सिख मूर्ति पूजा का पुजारी बन चुका है, सिख मूर्ति का फोटो का पुजारी बन चुका है, क्योंकि 100 साल पहला तस्वीर साढ़े घर आईया सी। असं उदों भी बहुत खुश हुए होवे कि साढ़े गुरुआं दियाँ तस्वीर किसी ने प्रतिबिंब बना के साडे सामने पेश किया है, पर उदे जो अगे आने वाले फ्यूचर के नुकसान से वह असी नहीं सोचे। जेकर अज भी असी यही सोच के खुश होवे कि साडे सिख इतिहास में प्रमोशन हो रही है, सिख धर्म की एडवरटाइजमेंट हो रही है, जां सिख धर्म का प्रचार हो रहा है, तो यह बिल्कुल गलत है। इस मूवी के आने वाले समय के बहुत भयानक नतीजे होंगे जो असी सोच भी नहीं सकते। हो सकता है कि बाजारों के घूमने वाले बहरूपीए कल साडे सिख नायकों का साडे सिख गुरुआं का पहरावा पा के उन्हों का रूप लैके बाजारों के मंगते दिखाई दे। सो सानू पूरी सिख संगत नू इत्थे एकजुट हो के इस मूवी ते रोक लगाउणी चाहीदी है। श्रोमणी कमेटी नू असीं साफ शब्दां विच अपील करदे हां कि इस मूवी ते तुरंत रोक लगाई जावे। पंजाब सरकार, भारत सरकार नू अपील कीती जावे कि इस मूवी ते रोक लगाई जावे। सिख संगत दा इस ते की विचार है कि यह मूवी रिलीज़ होनी चाहीदी है जां नहीं, आओ जानदे हां उन्हां दे कोलों। लालू जी, बेटी नानकी की जन्म पत्ती बनाते समय ही मुझे इस बात का एहसास हो गया था कि इस घर में महाप्रभु का आगमन होने वाला है। मेरे पास बच्चों के सवालों के जवाब हैं, लेकिन नानक जो सवाल करता है वो बहुत गहरे हैं। पाजी मूवी आ रही है नानक शाह फकीर, रिलीज होनी चाहिए कि नहीं? नहीं पाजी, बिल्कुल नहीं होनी चाहिए। पाजी मूर्ति पूजा तो सिख धर्म च कोई स्थान नहीं हैगा, ते ए भी तो एक तरह की मूर्ति पूजा। गुरु नानक साहब ने तो आप इन्हां चीज़ों का विरोध किया। चार साहबजादे करके मूवी आई सी भाजी, आप मतलब उन्होंने भी एक्सैप्ट कर लिया, पर शायद वह भी नहीं सी एक्सैप्ट होनी चाहिए। उसकी गलती है कि अज्ज ये फिल्म रिलीज़ होनी जा रही है। मेरे हिसाब नाल भाजी बिल्कुल नहीं रिलीज़ होनी चाहिए मूवी। आई थिंक होनी चाहिए भाई। भाई थोड़ा इतिहास का पता लगेगा सिखा नू कि एक्चुअल च गुरु नानक देव जी का पूरा जीवन उन्होंने दिखाया, बट अगर जो कोई उन्होंने कर रहा रोल प्ले कर रहा वो चीज़ गलत है। अदरवाइज जो गुरु नानक देव जी जीवन बारे पता लगेगा, जो जोत दिखा रहे हैं, तो आई थिंक फिर सरो सिखा सब पता लगेगा गुरु नानक देव जी बारे। रिलीज़ तो होनी चाहिए, चलो सिख धर्म का है अपना, चलो नॉलेज होनी चाहिए अजकल के यंग बच्चों को। लेकिन जो अगर कोई गलत चीज़ कोई प्ले कर रहे हैं कोई रोल, तो वह नहीं होना चाहिए गुरु का। साढ़े गुरुआ कि उस तो बाद कोई दूसरा नहीं कुछ करेगा। पर अपने सिख धर्म चाहिए कि अपने गुरु साहब का कोई लै सके, उन्होंने थान लै सके है नहीं गा, पर मेरे हिसाब से नहीं करना चाहिए। ठीक है भाई, ओके, थैंक यू भाई। तुम आ सकते नहीं आने चाहिए। अभी तो यही कहने कि जिदा बाकी हिंदू समाज के सारे से बने हुए आ, जो भी बनता उन्हों का एक्टर वगैरह बन जाते, पर साढ़े अज तक कोई नहीं बनया। ये नहीं बनना नहीं चाहिए, इस बेइज्जती अपनी नहीं बननी चाहिए। गुरु नानक देव जी साढ़े वड्डे पीर सब तो वड्डे है, उन्होंने कोई रूप नहीं लै सकता। मैं तो यही कहना चाहता, नहीं होनी चाहिए। बेबी नानकी जी का भी बिल्कुल गलत है जी। जी वो तो मैं हूँ जो आप सिख प्रचारक जो कुछ सिख होने के नाते भी वो रोल आप नहीं कर सकते जी। बेबे नानक तो साड़ी एक ही बेबे नानकी हुई है ना, बाबे नानक की भैन जी जी, वह रोल तो हो ही नहीं सकता जी। तो वो नहीं आनी चाहिए इदा। तो जो हम माता गुजर कौर का भी रोल नहीं कोई कर सकता जी, वो फिर साढ़े जोड़े बच्चे पिछे नु देखे फिल्म जो खुद सिख इतिहास पढ़न तो गुरबाणी के नो जुड़े जी ना, खुद पढ़ा जे हम सूरज की रोशनी लड़ी आ तो फोटो ला के नहीं गल बननी, वो कुछ करना पैना अपने वास्ते। मैम तुम पता मूवी आ रही है नानक शाह फकीर? हाँ जी सर।
ਤੁਹਾਡੇ ਹਿਸਾਬ ਨਾਲ ਉਹ ਮੂਵੀ ਰਿਲੀਜ਼ ਹੋਣੀ ਚਾਹੀਦੀ ਜਾਂ ਨਹੀਂ? ਹਾਂਜੀ ਸਰ, ਜ਼ਰੂਰ ਹੋਣੀ ਚਾਹੀਦੀ ਹੈ। ਜੋ ਉਹਦੇ ਵਿੱਚ ਕਰੈਕਟਰ ਬੇਬੇ ਨਾਨਕੀ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਕੁਝ ਐਕਟਰਾਂ ਵੱਲੋਂ ਪਲੇ ਕੀਤਾ ਜਾ ਰਿਹਾ ਹੈ, ਹਾਂਜੀ ਉਹ ਸਹੀ ਹੈ ਕਿ ਨਹੀਂ? ਸਾਡੇ ਅਕੋਰਡਿੰਗ ਤਾਂ ਸਰ ਸਹੀ ਹੈ, ਜਿਹੜਾ ਇੱਕ ਬੱਚਿਆਂ ਨੂੰ ਕੋਈ ਵੀ ਚੀਜ਼ ਦਿਖਾਈ ਜਾ ਰਹੀ ਉਹ ਮੇਰੇ ਸਹੀ ਹੁੰਦੀ ਹੈਗੀ। ਬਿਲਕੁਲ ਹੋਣੀ ਚਾਹੀਦੀ ਹੈ, ਆਪਣੇ ਧਰਮ ਬਾਰੇ ਪ੍ਰਚਾਰ ਹੁੰਦਾ ਥੋੜ੍ਹਾ ਬਹੁਤ, ਜਿੰਨਾ ਵੀ ਹੈਗਾ ਆਪਣੇ ਕਲਚਰ ਦੇ ਬਾਰੇ, ਆਪਣਾ ਧਰਮ ਦੇ ਬਾਰੇ, ਕਿੱਦਾਂ ਸ਼ੁਰੂ ਹੋਇਆ, ਕਿਵੇਂ ਸ਼ੁਰੂ ਹੋਇਆ, ਜਿੱਦਾਂ ਸਿੱਖੀ ਦਾ ਪ੍ਰਚਾਰ ਹੋਊਗਾ। ਅੱਜ ਦੀ ਡੇਟ ਦੇ ਵਿੱਚ ਮੀਡੀਆ ਸਭ ਤੋਂ ਫਸਟ ਹੈਗਾ ਜੀ, ਅਗਰ ਮੀਡੀਆ ਹੈਗਾ ਅੱਗੇ ਮੀਡੀਆ ਹੈ, ਮੀਡੀਆ ਨੇ ਸਾਨੂੰ ਪ੍ਰਮੋਟ ਕਰਨਾ, ਸੋਸ਼ਲ ਮੀਡੀਆ ਹੋ ਗਿਆ, ਕੋਈ ਵੀ ਮੀਡੀਆ ਹੋ ਗਿਆ, ਉਹ ਪ੍ਰਮੋਟ ਕਰੇਗਾ ਸਾਡੇ ਵਿਰਸੇ ਦੇ ਨਾਲ, ਸਾਨੂੰ ਜੋੜੂਗਾ, ਸਾਡੇ ਅੱਗੇ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗੂਗਾ, ਬੱਚਿਆਂ ਨੂੰ ਪਤਾ ਲੱਗੂਗਾ, ਹੋਣੀ ਚਾਹੀਦੀ ਮੇਰੇ ਹਿਸਾਬ ਨਾਲ। ਜੋ ਮੂਵੀ ਦੇ ਵਿੱਚ ਬੇਬੇ ਨਾਨਕੀ ਜੀ ਦਾ ਕਿਰਦਾਰ ਜਾਂ ਰਾਏ ਬੁਲਾਰ ਜੀ ਦਾ, ਮਹਿਤਾ ਕਾਲੂ ਜੀ ਦਾ ਕੁਝ ਐਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ, ਗੁਰੂ ਨਾਨਕ ਦੇਵ ਜੀ ਦਾ ਕਰੈਕਟਰ ਵੀ ਭਾਵੇਂ ਉਹ ਜੋਤ ਦੇ ਰੂਪ ਵਿੱਚ ਦਿਖਾ ਰਿਹਾ ਪਰ ਕਿਸੇ ਐਕਟਰ ਵੱਲੋਂ ਕੀਤਾ ਜਾ ਰਿਹਾ, ਤੁਹਾਡੇ ਹਿਸਾਬ ਨਾਲ ਉਹ ਠੀਕ ਹੈ ਕਿ ਨਹੀਂ? ਨਹੀਂ, ਜਿਵੇਂ ਆਪਣੇ ਚਾਰ ਸਾਹਿਬਜ਼ਾਦੇ ਮੂਵੀ ਆਈ ਸੀਗੀ ਜਾਂ ਬਾਬਾ ਬੰਦਾ ਸਾਹਿਬ ਬੰਦਾ ਸਿੰਘ ਬਹਾਦਰ ਰਾਈਜ਼ ਦਾ ਆਈ ਸੀਗੀ, ਉਸ ਤਰ੍ਹਾਂ ਐਨੀਮੇਸ਼ਨ ਦੇ ਵਿੱਚ ਉਹ ਚੀਜ਼ ਵਧੀਆ, ਬੱਚਿਆਂ ਨੂੰ ਵੀ ਬੱਚੇ ਇੰਟਰਸਟਡ ਹੁੰਦੇ ਆ ਔਰ ਉਹ ਚੀਜ਼ ਨੂੰ ਲੈ ਕੇ ਬੱਚਿਆਂ ਦਾ ਇੱਕ ਤਾਂ ਇੰਟਰਸਟ ਹੋ ਜਾਂਦਾ ਜ਼ਿਆਦਾ ਜੀ, ਬੱਚੇ ਉਸ ਚੀਜ਼ ਨੂੰ ਦੇਖਣ ਵਾਸਤੇ ਵੀ ਜਾਂਦੇ ਹੈਗੇ ਆ, ਇੱਕ ਕਿਉਂਕਿ ਅੱਜ ਦੀ ਮੈਂਟੈਲਿਟੀ ਔਰ ਬੱਚਿਆਂ ਦਾ ਵੀ ਉਹ ਹੈਗਾ ਕਿ ਉਹ ਕਾਰਟੂਨਸ ਜਾਂ ਐਨੀਮੇਸ਼ਨ ਜੋ ਵੀ ਹੈਗਾ ਉਹ ਦੇਖ ਕੇ ਜ਼ਿਆਦਾ ਚੀਜ਼ ਸਿੱਖਦੇ ਹੈਗੇ ਨੇ, ਇਹ ਮੈਂ ਸੋਚਦਾ ਉਹ ਐਨੀਮੇਸ਼ਨ ਦੇ ਵਿੱਚ ਇਹ ਸਾਰੀ ਮੂਵੀ ਤਾਂ ਬਹੁਤ ਵਧੀਆ ਹੋਵੇ। ਮੈਂ ਵੈਸੇ ਇਹਦੇ ਬਾਰੇ ਕੱਲ੍ਹ ਹੀ ਦੇਖਿਆ ਹੈਗਾ, ਨਾਨਕ ਸ਼ਾਹ ਫਕੀਰ ਸ਼ਾਹ ਉਹ ਦਿਖਾ ਰਹੇ ਸੀਗੇ ਕਿ ਸਾਡੇ ਕਰੈਕਟਰਸ ਨਹੀਂ ਸਾਡੇ ਪਲੇ ਕਰਨੇ ਚਾਹੀਦੇ ਗੁਰੂਆਂ ਦੇ, ਮੇਰੇ ਹਿਸਾਬ ਨਾਲ ਗੱਲ ਸਹੀ ਹੈ ਕਿ ਕਰੈਕਟਰ ਨਹੀਂ ਦਿਖਾਉਣੇ ਚਾਹੀਦੇ, ਪਰ ਜੇ ਉਹ 'ਚ ਕਰੈਕਟਰ ਨਹੀਂ ਗਏ ਜੋ ਮੈਨੂੰ ਨਹੀਂ ਪਤਾ, ਫਿਰ ਉਹ ਜ਼ਰੂਰ ਆਉਣੀ ਚਾਹੀਦੀ ਹੈ, ਸ਼ਾਇਦ ਉਹ 'ਚ ਕੁਛ ਇੱਦਾਂ ਦੇਖਣ ਨੂੰ ਮਿਲੇਗਾ ਸਾਨੂੰ ਕਿ ਜੋ ਸਾਨੂੰ ਧਰਮ ਲਈ ਜ਼ਰੂਰੀ ਹੈ, ਬਾਕੀ ਜ਼ਿਆਦਾ ਪਤਾ ਨਹੀਂ ਇਹਦੇ ਬਾਰੇ। ਉਹ ਤਾਂ ਗਲਤ ਆ, ਉਹ ਤਾਂ ਬਿਲਕੁਲ ਗਲਤ ਆ, ਕਿਉਂਕਿ ਆਪਣੇ ਧਰਮ ਦੇ ਵਿੱਚ ਇੱਦਾਂ ਦਾ ਅੱਜ ਤੱਕ ਆਪਾਂ ਨਹੀਂ ਦੇਖਿਆ ਕਦੀ ਵੀ, ਨਾ ਸੁਣਿਆ ਨਾ ਦੇਖਿਆ, ਠੀਕ ਹੈ ਜੀ, ਜੋ ਸਾਖੀਆਂ ਸਿਰਫ ਸੁਣਦੇ ਹਾਂ ਲੇਕਿਨ ਇਹਦਾ ਕੋਈ ਕਿਸੇ ਦੁਆਰਾ ਰੋਲ ਨਹੀਂ ਪਲੇ ਕੀਤਾ ਜਾ ਸਕਦਾ। ਇੱਕ ਨਾ ਫੀਲਿੰਗ ਹਰਟ ਹੋਏਗੀ ਲੋਕਾਂ ਦੀ, ਕਿਉਂਕਿ ਉਹਨਾਂ ਨੂੰ ਗੁਰੂ ਦੇ ਰੂਪ 'ਤੇ ਦੇਖਦੇ ਨਾ, ਕੋਈ ਬੰਦਾ ਉਹਨਾਂ ਦਾ ਰੋਲ ਪਲੇ ਨਹੀਂ ਕਰਦਾ, ਕਿਉਂਕਿ ਜਿੰਨੀਆਂ ਵੀ ਧਰਮ ਦੇ ਰਿਲੇਟਡ ਅਸੀਂ ਜਿੰਨੀਆਂ ਫਿਲਮਾਂ ਦੇਖੀਆਂ ਨੇ ਉਹਦੇ ਵਿੱਚ ਗੁਰੂਆਂ ਦੀ ਸਿਰਫ ਆਵਾਜ਼ ਦਿਖਾਈ ਗਈ ਹੈ, ਤਾਂ ਦੈਟ ਇਜ਼ ਅ ਸਮਹਾਓ ਐਕਸੈਪਟੇਬਲ, ਪਰ ਇੱਕ ਬੰਦਾ ਆ ਕੇ ਉਹਨੂੰ ਰਿਪ੍ਰਜੈਂਟ ਕਰੇਗਾ ਔਰ ਬੰਦੇ ਨੂੰ ਹੁਣ ਅਸੀਂ ਇੱਥੇ ਖੜੇ, ਮੰਨ ਲਓ ਉਹੀ ਬੰਦਾ ਇੱਥੇ ਜਾਏਗਾ ਤਾਂ ਅਸੀਂ ਉਹਨੂੰ ਕੀ ਦੇਖਾ ਕੇ ਦੇਖਾਂਗੇ, ਕੌਣ ਜਾ ਰਿਹਾ, ਉਹ ਬਹੁਤ ਗਲਤ ਹੋ ਜਾਏਗਾ। ਔਰ ਆਈ ਗੈਸ ਉਹ ਜਿਹੜੀ ਹੀਰੋਇਨ ਮੈਂ ਦੇਖੀ ਸੀਗੀ ਸ਼ਾਇਦ ਦਿਖਾਈ ਸੀ ਵੀਡੀਓ ਤੋਂ ਨੋਟ ਐਟ ਆਲ ਐਕਸੈਪਟੇਬਲ, ਕੀ ਹਿਸਟਰੀ ਹੈ? ਨਹੀਂ ਭਾਈ, ਜਿੱਦਾਂ ਦੇਖੋ ਨਿਊ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਜੋ ਬੱਚੇ ਆ ਉਹ ਨਹੀਂ ਪੜ੍ਹਦੇ ਜਿਵੇਂ, ਹੈ ਨਾ, ਉਹਨਾਂ ਨੂੰ ਨਹੀਂ ਪਤਾ, ਪਰ ਠੀਕ ਆ ਜਿੱਦਾਂ ਕਿ 3D ਆਈ ਸੀ ਚਾਰ ਸ਼ਬਦ ਇੱਦਾਂ ਬਣਾਉਣੇ ਦੇ ਸਹੀ ਸੀ, ਪਰ ਗਲਤ ਹੈ। ਸਰ ਮੇਰੇ ਅਕੋਰਡਿੰਗ ਤਾਂ ਪਲੇ ਹੋਣੀ ਚਾਹੀਦੀ ਹੈ, ਕਿਉਂਕਿ ਨਿਊ ਜਨਰੇਸ਼ਨ ਨੂੰ ਇਹਦੇ ਬਾਰੇ ਜ਼ਿਆਦਾਤਰ ਨਹੀਂ ਪਤਾ, ਸਿੱਖ ਇਤਿਹਾਸ ਬਾਰੇ, ਉਹਦਾ ਕਰਕੇ ਮੈਂ ਚਾਹੁੰਦਾ ਕਿ ਪਲੇ ਹੋਵੇ ਐਂਡ ਉਹਨਾਂ ਨੂੰ ਪਤਾ ਲੱਗੇ। ਇਨਸਾਨ ਤਾਂ ਚਲੋ ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਪਲੇ ਕਰ ਸਕਦਾ ਕਿ ਨਹੀਂ ਕਰ ਸਕਦਾ, ਪਰ ਸਾਰਿਆਂ ਨੂੰ ਪਤਾ ਵੀ ਲੱਗਣਾ ਚਾਹੀਦਾ ਕਿ ਹਿਸਟਰੀ ਕੀ ਹੈਗੀ, ਗੁਰੂ ਨਾਨਕ ਦੇਵ ਜੀ ਦੀ ਸਿੱਖ ਹਿਸਟਰੀ ਕੀ ਹੈਗੀ ਆ। ਉਹਦੇ ਲਈ ਹੁਣ ਐਨੀਮੇਸ਼ਨਸ ਵੀ ਸੀ ਇੱਕ ਵਧੀਆ ਪਹਿਲ ਸੀਗੀ, ਪਰ ਇਹ ਵੀ ਠੀਕ ਹੈ ਪਹਿਲ ਹੈ, ਉਹ ਚਲੋ ਠੀਕ ਹੈ, ਆਪਾਂ ਉਹਨਾਂ ਦੀ ਜਗ੍ਹਾ ਨਹੀਂ ਲੈ ਸਕਦੇ, ਪਰ ਕਿਸੇ ਤਰ੍ਹਾਂ ਤਾਂ ਹੁਣ ਉਹਨੂੰ ਡਿਸਪਲੇ ਜਾਂ ਕੁਛ ਕਰਨਾ ਹੀ ਪਏਗਾ, ਨਾ ਮੇਰੇ ਹਿਸਾਬ ਨਾਲ ਤਾਂ ਆਉਣੀ ਚਾਹੀਦੀ ਹੈ ਮੂਵੀ। ਹਿਸਟਰੀ ਬਾਰੇ ਪਤਾ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ। ਜਿਹੜੀ ਮੂਵੀ ਆ ਰਹੀ ਹੈ ਨਾਨਕ ਸ਼ਾਹ ਫਕੀਰ, ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਆਪਣੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆ, ਉਹਨਾਂ ਨੂੰ ਇਹਨਾਂ ਨੇ ਓਰੀਜਨਲ ਦਿਖਾਇਆ ਜਿੱਦਾਂ ਇੱਕ ਇਨਸਾਨ ਨੂੰ ਬਣਾਇਆ ਗੁਰੂ ਨਾਨਕ ਦੇਵ ਜੀ, ਜੋ ਕਿ ਆਪਣੇ ਸਿੱਖ ਧਰਮ ਦੇ ਵਿੱਚ ਹੈ ਨਹੀਂ ਆ। ਹੁਣ ਗੁਰੂ ਨਾਨਕ ਦੇਵ ਜੀ ਨੇ ਮੂਰਤੀ ਪੂਜਾ ਤੋਂ ਵੀ ਮਨ੍ਹਾ ਕੀਤਾ ਸੀ, ਕਿਸੇ ਸਾਧੂ ਸੰਤ ਦੀ ਪੂਜਾ ਤੋਂ ਵੀ ਮਨ੍ਹਾ ਕੀਤਾ ਸੀ, ਉਹ ਕਹਿੰਦੇ ਸੀ ਅਕਾਲ ਪੁਰਖ ਨੂੰ ਮੰਨੋ ਅਤੇ ਸ਼ਬਦ ਦਾ ਧਿਆਨ ਕਰੋ, ਪਰ ਜਿਹੜੇ ਅੱਜ ਕੱਲ੍ਹ ਦੇ ਆ ਰਹੇ ਆ ਲੋਕ ਇਹ ਗੁਰੂ ਨਾਨਕ ਦੇਵ ਜੀ ਦੇ ਉੱਤੇ ਕਦੀ ਕਿਸੇ ਦੇ ਉੱਤੇ ਮੂਵੀਆਂ ਬਣਾ ਰਹੇ ਆ, ਇਹ ਗਲਤ ਗੱਲ ਹੈ, ਕਿਉਂਕਿ ਆਪਾਂ ਨੂੰ ਇੱਕ ਸ਼ਬਦ ਲੜਦਾ ਆ ਗੁਰੂ ਸਾਹਿਬ ਨੇ, ਅਤੇ ਆਪਾਂ ਨੂੰ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਮੂਵੀ ਤਾਂ ਵੀਰ ਜੀ ਬਹੁਤ ਵਧੀਆ ਗੱਲ ਆ, ਰਿਲੀਜ਼ ਹੋਣੀ ਚਾਹੀਦੀ ਹੈ, ਬਟ ਜਿਹੜਾ ਹੀਰੋਇਨ ਦਾ ਹੀਰੋਇਨ ਕਰਦੀ ਪਈ ਨਾ ਰੋਲ ਬੇਬੇ ਨਾਨਕੀ ਦਾ, ਉਹ ਗਲਤ ਆ ਜੀ। ਬਾਕੀ ਉਹ ਤਾਂ ਚਲੋ ਆਪਣੇ ਸਿੱਖ ਧਰਮ ਦੀ ਐਡਵਰਟਾਈਜਮੈਂਟ ਚਾਹੀਦੀ ਆ ਆਪਾਂ ਨੂੰ, ਸਾਡੇ ਬੱਚਿਆਂ ਨੂੰ ਕੀ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਦੇ ਬਾਰੇ, ਪਰ ਜਿਹੜੀ ਇੱਕ ਹੀਰੋਇਨ ਕਰਦੀ ਪਈ ਹੈ ਰੋਲ, ਉਹ ਗਲਤ ਹੈਗਾ। ਨਹੀਂ ਜੀ, ਇਹ ਮੂਵੀ ਨਹੀਂ ਰਿਲੀਜ਼ ਹੋਣੀ ਚਾਹੀਦੀ, ਕਿਉਂਕਿ ਜਿਵੇਂ ਬਾਕੀ ਧਰਮਾਂ ਵਿੱਚ ਗੁਰੂਆਂ ਦਾ ਰੋਲ ਉਹਨਾਂ ਦੇ ਜਿਵੇਂ ਇਨਸਾਨ ਕਰ ਲੈਂਦੇ ਨੇ, ਅਤੇ ਸਿੱਖ ਧਰਮ ਵਿੱਚ ਇਹਦੀ ਸਖ਼ਤ ਮਨਾਹੀ ਹੈ, ਅਤੇ ਨਹੀਂ ਹੋਣਾ ਚਾਹੀਦਾ। ਹੋਣੀ ਵੀ ਚਾਹੀਦੀ, ਕਿਉਂਕਿ ਜੀ ਇਸ ਵਿੱਚ ਇਹ ਹੈਗਾ ਕਿ ਜਿੱਦਾਂ ਕਿ ਹੁਣ ਆਪਾਂ ਦੂਸਰੇ ਧਰਮਾਂ ਵਿੱਚ ਦੇਖਦੇ ਹੈਗੇ ਹਾਂ, ਉਹਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਕੀਤਾ ਹੈਗਾ, ਤਾਂ ਉਹਨਾਂ ਨੇ ਮੂਵੀ ਹੈ ਨਾ ਨੈੱਟਵਰਕਿੰਗ ਦੇ ਦੁਆਰਾ ਹੀ ਕੀਤਾ ਹੈਗਾ। ਇਸ ਵਿੱਚ ਜਿੱਥੇ ਤੱਕ ਮੈਂ ਚਾਹੁੰਦਾ ਵੀ ਜਾਣਦਾ ਵਾਂ ਆਪਣੇ ਆਪ ਜਿੱਥੇ ਤੱਕ ਸੋਚ ਜਾਂਦੀ ਹੈਗੀ ਆ ਕਿ ਹੋ ਜਾਣੀ ਚਾਹੀਦੀ ਹੈ, ਇਸ ਵਿੱਚ ਕੋਈ ਹੈ ਨਹੀਂਗਾ ਨਹੀਂ। ਉਹਨਾਂ ਨੇ ਵੀ ਚਲੋ ਕਰੈਕਟਰ ਹੀ ਲਿੱਤਾ,
ਮੇਰੇ ਹਿਸਾਬ ਨਾਲ ਤਾਂ ਨਹੀਂ ਬਣਨੀ ਚਾਹੀਦੀ, ਕਿਉਂਕਿ ਸਾਡੇ ਸਿੱਖ ਇਤਿਹਾਸ ਵਿੱਚ ਜੋ ਵੀ ਲਿਖਿਆ ਹੈ ਉਹਨਾਂ ਲਿਖਿਆ ਹੈ ਕਿ ਕੋਈ ਵੀ ਇਮੇਜ ਨਹੀਂ ਸ਼ੋਅ ਕਰਨੀ ਚਾਹੀਦੀ, ਜਦਕਿ ਆਪਾਂ ਮੂਰਤੀ ਪੂਜਾ ਨੂੰ ਵੀ ਖੰਡਨ ਕੀਤਾ ਹੈ ਆਪਣੀ ਗੁਰਬਾਣੀ ਦੇ ਵਿੱਚ, ਉਸ ਬੇਸਿਸ ਦੇ ਉੱਤੇ ਨਹੀਂ ਹੋਣੀ ਚਾਹੀਦੀ, ਮਤਲਬ ਕਿ ਉਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਇਸ 'ਤੇ, ਮਤਲਬ ਕਿ ਉਹਨਾਂ ਨੇ ਦਿਖਾਈ ਇੱਕ ਮਤਲਬ ਕਿ ਲਾਈਟ ਦੀ ਰੋਸ਼ਨੀ ਦਿਖਾਈ ਗੁਰੂ ਨਾਨਕ ਦੇਵ ਜੀ ਦੀ, ਚਲੋ ਮਤਲਬ ਕਿ ਕੁਛ ਤਾਂ ਸ਼ੋਅ ਹੋ ਰਿਹਾ ਨਾ ਗੁਰੂ ਨਾਨਕ ਦੇਵ ਜੀ ਬਾਰੇ ਜੋ ਨਹੀਂ ਸ਼ੋਅ ਹੋਣਾ ਚਾਹੀਦਾ ਹੈਗਾ, ਮਤਲਬ ਕਿ ਇੱਕ ਕਮੇਟੀ ਬੈਠ ਕੇ ਸਭ ਕੁਛ ਕਰਨ ਡਿਸੀਜ਼ਨ ਲੈਣਾ ਚਾਹੀਦਾ ਕਿ ਨਹੀਂ ਕਰਨੀ ਚਾਹੀਦੀ ਮਤਲਬ ਕਿ ਮੂਵੀ ਰਿਲੀਜ਼। ਨਹੀਂ ਦੇਖੋ ਜਿਹੜਾ ਤਾਂ ਸਿੱਖ ਧਰਮ ਦੇ ਨਾਲ ਲਿੰਕ ਆ ਉਹ ਚ ਐਕਟਰਾਂ ਦਾ ਐਕਟਿੰਗ ਦਾ ਮਤਲਬ ਕੋਈ ਨਹੀਂ ਬਣਦਾ, ਬਿਲਕੁਲ ਨਹੀਂ ਬਣਦਾ, ਸਾਡਾ ਇੱਕ ਵਿਰਸਾ ਅਲੱਗ ਆ, ਸਾਡੀ ਜਿਹੜੀ ਸਿੱਖੀ ਹੈਗੀ ਆ ਉਹ ਕਿਸੇ ਐਕਟਰ ਰਾਹੀਂ ਨਹੀਂ ਦੱਸੀ ਜਾ ਸਕਦੀ, ਉਹ ਓਰੀਜਨਲ ਸਿੱਖ ਹੋਵੇ ਉਹ ਦੱਸੇ ਤਾਂ ਗੱਲ ਵੱਖਰੀ ਹੈ, ਉਹ 'ਚ ਸਾਡਾ ਕੋਈ ਮਤਲਬ ਨਹੀਂ ਬਣਦਾ ਹੈਗਾ। ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਮਾਨਤਾ ਦਿੱਤੀ ਹੋਈ ਸੀ, ਹੁਣ ਸ਼੍ਰੋਮਣੀ ਕਮੇਟੀ ਇਹ ਕਹਿ ਰਹੀ ਹੈ ਕਿ ਅਸੀਂ ਇਸ ਨੂੰ ਆਪਣਾ ਜੋ ਇਹਨਾਂ ਸਪੋਰਟ ਸੀ ਉਹ ਵਾਪਸ ਲੈ ਰਹੇ ਹਾਂ, ਉਹਦੇ ਬਾਰੇ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਰੋਲ 'ਤੇ ਤੁਸੀਂ ਕੀ? ਹੁਣ ਐਗਜੈਕਟਲੀ ਜੋ ਸੀਨ ਹੈਗੇ ਮੇ ਬੀ ਜੇ ਉਹਨਾਂ ਨੇ ਦੇਖਿਆ, ਅਗਰ ਉਹਨਾਂ ਨੂੰ ਕੁਛ ਗਲਤ ਲੱਗਾ ਤਾਂ ਹੀ ਸ਼ਾਇਦ ਉਹਨਾਂ ਨੇ ਰੋਕ ਲਗਾਈ ਆ, ਤਾਂ ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਕਿ ਕੀ ਸੀਨ ਹੈ ਕੀ ਨਹੀਂ ਹੈ, ਮੈਨੂੰ ਪੂਰੀ ਨੌਲੇਜ। ਸ਼੍ਰੋਮਣੀ ਕਮੇਟੀ ਜਿੱਥੋਂ ਤੱਕ ਸ਼੍ਰੋਮਣੀ ਕਮੇਟੀ ਨੂੰ ਇਸ ਮੂਵੀ ਦਾ ਤਾਂ ਬਿਲਕੁਲ ਸਾਥ ਨਹੀਂ ਦੇਣਾ ਚਾਹੀਦਾ ਸੀ, ਉਹਨਾਂ ਨੇ ਹੁਣ ਬਹੁਤ ਗਲਤ ਗੱਲ ਹੈ, ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਲੋਕ ਇਹ ਮੂਵੀ ਨੂੰ ਦੇ ਰਹੇ ਆ ਸਾਥ ਦੇ ਰਹੇ ਮੂਵੀ ਦਾ, ਉਹਨਾਂ ਨੂੰ ਪਹਿਲਾਂ ਤਾਂ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਆ। ਮੈਂ ਸ਼੍ਰੋਮਣੀ ਕਮੇਟੀ ਨੂੰ ਇਹੀ ਕਹਿਣਾ ਚਾਹੁੰਦਾ ਜੀ, ਖੁਦ ਸਾਡੀ ਸ਼੍ਰੋਮਣੀ ਕਮੇਟੀ ਦਾ ਇੰਨਾ ਬਜਟ ਹੈਗਾ, ਉਹ ਕਿਉਂ ਨਹੀਂ ਇੱਦਾਂ ਦੀ ਮੂਵੀ ਬਣਾਉਂਦਾ। ਹੁਣ ਤੁਸੀਂ ਨਾਸਾ ਵਰਗ ਵੀ ਸਾਡੀ ਗੁਰੂ ਗ੍ਰੰਥ ਸਾਹਿਬ ਉੱਤੇ ਇੱਕ ਇੱਕ ਵਰਡ 'ਤੇ ਰੋਡ ਲਿਟਰੇਚਰ 'ਤੇ ਪੜ੍ਹਨ ਤੋਂ ਬਾਅਦ ਉਹ ਰਿਸਰਚਨ 'ਤੇ ਪਹੁੰਚੇ ਆ, ਉਹਨਾਂ ਦੀ ਇੱਕ ਟੀਮ ਹੈਗੀ ਆ ਯੂਨੈਸਕੋ ਦੀ ਟੀਮ ਆ ਜਿਹੜੀ, ਉਹਨਾਂ ਨੇ ਡਿਕਲੇਅਰ ਕਰ ਦਿੱਤਾ ਸੀਗਾ ਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ ਗੁਰੂ ਗ੍ਰੰਥ ਲਿਖਣਾ ਸ਼ੁਰੂ ਕੀਤਾ ਅੱਜ ਤੋਂ 300 ਸਾਲ ਪਹਿਲਾਂ, ਉਹਦੇ ਵਿੱਚ ਹੀ ਡਿਕਲੇਅਰ ਕਰ ਦਿੱਤਾ ਸੀ ਲੱਖਾਂ ਧਰਤੀਆਂ ਲੱਖਾਂ ਸੂਰਜ ਨੇ, ਜੋ ਕਿ ਨਾਸਾ ਨੇ ਉਸਨੂੰ ਪ੍ਰੂਫ ਕਰਨ ਦੇ ਵਿੱਚ ਅੱਜ 200 ਸਾਲ ਲਾ ਦਿੱਤਾ। ਮੈਨੂੰ ਤਾਂ ਡਾਇਰੈਕਟਰ ਦੇ ਆਉਂਦਾ ਜਿਸ ਬੰਦੇ ਨੇ ਵੀਡੀਓ ਬਣਾਈ ਆ, ਜਦਕਿ ਉਹ ਵੀਡੀਓ ਬਣਾਉਣੀ ਨਹੀਂ ਚਾਹੀਦੀ ਸੀ ਇਸ ਕਿਸੇ ਵੀ ਸਿੱਖ ਧਰਮ ਦੇ ਉੱਤੇ ਇੱਦਾਂ ਦੀ, ਕਿ ਜਿਸ ਧਰਮ ਦੀ ਪਾਪੂਲੇਸ਼ਨ ਘੱਟ ਹੋਣ ਦੇ ਬਾਵਜੂਦ ਵੀ ਹਰ ਪਾਸੇ ਕੋਈ ਵੀ ਸਿੱਖ ਧਰਮ ਇੱਦਾਂ ਦਾ ਜਿਹੜਾ ਆਰਕਸ਼ਨ ਲਈ ਡਿਕਲੇਰੇਸ਼ਨ 'ਚ ਨਹੀਂ ਆਇਆ, ਔਰ ਦੁਨੀਆ ਦੀ ਸਭ ਤੋਂ ਫੇਥ ਖਾਲਸਾ ਹੇਡ ਦਾ ਤੁਸੀਂ ਨਾਮ ਸੁਣਿਆ ਰਵੀ ਸਿੰਘ ਜੀ ਲੰਡਨ ਚੱਲਦੇ ਨੇ, ਜਿਨ੍ਹਾਂ ਨੇ ਵਰਲਡ ਦੀਆਂ ਉਸ ਔਰਗਨਾਈਜੇਸ਼ਨ ਲਈ ਕੰਮ ਕੀਤਾ ਜੋ ਦੁਨੀਆ ਸੋਚ ਨਹੀਂ ਸਕਦੀ। ਸੀਰੀਆ 'ਚ ਕੰਮ ਹੋਇਆ, ਕੋਈ ਦੁਨੀਆ ਦਾ ਬੰਦਾ ਨਹੀਂ ਪਹੁੰਚਿਆ, ਖਾਲਸਾ ਹੇਡ ਉੱਥੇ ਪਹੁੰਚੀ ਆ। ਉਹ ਤੋਂ ਬਾਅਦ ਹਿੰਦੁਸਤਾਨ ਦੀ ਜਦੋਂ ਵੀ ਵਾਪੀਆਂ ਮਾੜੀਆਂ ਘਟਾਵਾਂ ਸਿੱਖ ਧਰਮ ਦੇ ਉਸ ਖਾਲਸਾ ਹੇਡ ਦੇ ਔਰ ਸਿੱਖ ਧਰਮ ਨੇ ਸਭ ਤੋਂ ਅੱਗੇ ਪੈਰੀ ਪਿਆਰ ਕੀਤੀਆਂ, ਮਤਲਬ ਦੁਨੀਆ ਦੀ ਸੋਚਣਾ ਚਾਹੀਦਾ ਜਿਸ ਧਰਮ ਨੇ ਇਹਨਾਂ ਤੁਹਾਨੂੰ ਪਾਪੂਲੇਸ਼ਨ ਕਦੀ ਵੀ ਉਹ ਹੱਥ ਨਹੀਂ ਆੜਦੇ ਕਿਸੇ ਮੋਹਰੇ, ਔਰ ਸਰ ਆਪਣੇ ਹੱਥ ਦੀ ਮਿਹਨਤ ਦਿਖਾਉਂਦੇ ਨੇ, ਔਰ ਉਸ ਧਰਮ ਨੂੰ ਤੁਸੀਂ ਬਦਨਾਮ ਕਰਨ ਲਈ ਅੱਜ ਇੰਨੀ ਡਿਸਲਾਈਜੇਸ਼ਨ ਦੇ ਉੱਪਰ ਚਲੇ ਗਏ ਹੈਗੇ ਆ, ਮਤਲਬ ਉਹ ਚੀਜ਼ਾਂ ਚਾਹੀਦੀਆਂ ਨੇ ਵੀ। ਮੈਂ ਤਾਂ ਇਸ ਖਿਲਾਫ਼ ਹਾਂ ਵੀ ਰੋਕ ਚਾਹੀਦੀ ਜੀ ਇਸ ਕੰਮ ਕੀ, ਕਦੀ ਉਹ ਫਿਲਮ ਲਾਂਚ ਨਹੀਂ ਹੋਣੀ ਚਾਹੀਦੀ। ਇਹ ਤਾਂ ਅਸੀਂ ਬਹੁਤ ਘੱਟ ਲੋਕਾਂ ਦੀ ਰਾਏ ਜਿਨ੍ਹਾਂ ਤੱਕ ਅਸੀਂ ਪਹੁੰਚ ਕਰ ਸਕੇ। ਤੁਹਾਡੀ ਇਸ ਮੂਵੀ ਬਾਰੇ ਕੀ ਵਿਚਾਰ ਹੈ ਕਿ ਮੂਵੀ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ, ਨੀਚੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਅਸੀਂ ਤੁਹਾਨੂੰ ਇਹ ਜ਼ਰੂਰ ਕਹਾਂਗੇ ਕਿ ਆਪੋ ਆਪਣੇ ਪੱਧਰ 'ਤੇ ਇੰਨੀ ਕੋਸ਼ਿਸ਼ ਜ਼ਰੂਰ ਕਰੋ ਕਿ ਮੂਵੀ 'ਤੇ ਰੋਕ ਲਗਾਈ ਜਾ ਸਕੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਿੱਖ ਧਰਮ ਨੂੰ ਹੋਣ ਵਾਲੇ ਨੁਕਸਾਨਾਂ ਤੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।